ਲਓ ਜੀ 2 ਵੱਜ ਗਏ, ਜੂ ਤਾਂ ਕਰਤਾ ਫਿੱਟ ਅਤੇ ਪੇਟੀ ਵੀ ਕਰਤੀ ਫਿੱਟ। ਕਰੋ ਚੈੱਕ, ਹੁਣ ਸਮਾਨ ਸਮੂਨ ਲੈ ਕੇ ਪਹੁੰਚ ਗਏ ਆਪਾਂ, ਕੂਲਰ ਵਗੈਰਾ ਲਾਦਾ ਅਤੇ ਪੇਟੀ ਰੱਦ ਕਰਤੀ ਜੀ ਫਿੱਟ। ਲਓ ਜੀ ਕਰੋ ਚੈੱਕ, ਫਾਈਨਲੀ ਵਾਇਰਿੰਗ ਵੂਰਿੰਗ ਸਾਰੀ ਹੋ ਗਈ ਡਨ। ਲੋਕ ਕਰੋ ਚੈੱਕ, ਲਓ ਜੀ ਵਾਇਰਿੰਗ ਦਾ ਕੰਮ ਹੋ ਗਿਆ ਡਨ। ਕਰੋ ਚੈੱਕ, ਵਾਇਰਿੰਗ ਵੂਰਿੰਗ ਕਰਤੀ ਪੂਰੀ ਸੈੱਟ ਐਨ, ਅਤੇ ਇੱਧਰ ਸਲੀਪ ਵਗੈਰਾ ਲਾਤੀਆਂ ਕੱਟੀਆਂ। ਲਓ ਜੀ ਟਰੈਕਟਰ ਪਹੁੰਚਿਆ ਜੀ ਆਪਣੇ ਕੋਲ ਫਾਰਮ ਟਰੈਕ, ਕੱਲ੍ਹ ਦਾ ਪਹੁੰਚਿਆ, ਅੱਜ ਦਾ ਦਿਨ ਵੀ ਸਾਰਾ ਨਿਕਲ ਗਿਆ ਦੂਏ ਟਰੈਕਟਰ 'ਤੇ ਜੈਪੁਰ ਵਾਲੇ ਪਿੱਛੇ, ਅਤੇ ਬਾਈ ਉਹਨਾਂ ਨੂੰ ਕੱਲ੍ਹ ਨੂੰ ਦੇਣਾ ਸੀ, ਹੁਣ ਬਾਈ ਨੂੰ ਕਾਲ ਕਰਤੀ ਵੀ ਅੱਜ ਸਟਾਰਟ ਕਰਨ ਲੱਗਿਆ ਕੰਮ, ਅਤੇ ਟਰੈਕਟਰ ਦੇਵਾਂਗੇ ਪਰਸੋਂ ਨੂੰ, ਅਤੇ ਪੇਟੀ ਚੱਕ ਲਈ ਗੋਰੀ ਬਾਈ ਕੋਲ, ਸਾਟਮ ਲੱਗਣਾ ਅਤੇ ਐੱਚ ਡੀ ਆਰ ਡੀ 2 ਸਾਬੂਫਰ ਅਤੇ 5-4 ਓਵਰ, ਅਤੇ ਯੂ ਵਗੈਰਾ ਰੰਗ ਕੀਤਾ ਪਿਆ ਵਾ, ਯੂ ਕਰਦੇ ਹਾਂ ਫਿੱਟ ਅਤੇ ਫਿਰ ਕਰਦੇ ਹਾਂ ਪੇਟੀ ਫਿੱਟ। ਰੋਜ਼ ਦਾ ਕੰਮ ਹੀ ਆ, ਕਹਿਣਾ ਹੋਏਗਾ ਰਾਤਾਂ ਦੇ ਸ਼ਿਕਾਰ ਹੀ ਆਪਾਂ। ਲਓ ਜੀ 2 ਵੱਜ ਗਏ, ਯੂ ਤਾਂ ਕਰਤਾ ਫਿੱਟ ਅਤੇ ਪੇਟੀ ਵੀ ਕਰਤੀ ਫਿੱਟ। ਕਰੋ ਚੈੱਕ, ਨਾਟ ਵਗੈਰਾ ਕਰਦੇ ਹਾਂ ਟਾਇਟ, ਅਤੇ ਉਸ ਤੋਂ ਬਾਅਦ ਛਤਰੀ ਦੀਆਂ ਪੱਤੀਆਂ ਬਣੀਆਂ ਪਈਆਂ, ਫਰੇਮ ਤਾਂ ਪਿਆ, ਬਾਕੀ ਛਤਰੀ ਕਰਾਂਗੇ ਸਵੇਰੇ ਫਿੱਟ। ਬਾਈ ਲੱਗਿਆ ਪੱਤੀਆਂ ਨੂੰ ਰੰਗ ਮਾਰਨ, ਬਾਖਾ ਦਾ ਕਰਤਾ ਹੀ ਫਿੱਟ, ਅਤੇ ਚੱਲਦੇ ਹਾਂ ਘਰ ਨੂੰ। ਪੱਤੀਆਂ ਹੋ ਗਈਆਂ ਰੰਗ ਨੂੰ, ਲੱਗਿਆ ਬਾਈ ਟਰੈਕਟਰ ਅੰਦਰ ਕਰਨ, 4 ਹੋ ਗਏ, ਵੀਰਾ ਦਾ ਕਰਤਾ ਵੀ ਗਾਹਾਂ, ਸਵੇਰੇ ਕਰਾਂਗੇ ਪੱਤੀਆਂ ਫਿੱਟ ਰੰਗ ਨੂੰ। ਉਹੀ ਸਮਾਨ ਟਰੈਕਟਰ ਆਪਾਂ ਫਿਟਿੰਗ ਕਰਨੀ ਆ ਉੱਥੇ ਹੀ, ਉੱਥੇ ਅੰਦਰ ਵਰਕਸ਼ਾਪ ਸ਼ਾਮੇ ਲੱਗ ਜਾਂਦਾ ਟਰੈਕਟਰ, ਅਤੇ ਬਾਕੀ ਕੂਲਰ ਵਗੈਰਾ ਲੱਗ ਜਾਂਦਾ, ਅਤੇ ਬਾਕੀ ਸਮਾਨ ਸਮੂਨ ਸਾਰਾ ਕਰ ਲਿਆ ਆਪਣੀ ਗੱਡੀ 'ਤੇ ਲੋਡ, ਐਂਪ ਸਪੀਕਰ ਅਤੇ ਵਾਇਰਿੰਗ ਵਗੈਰਾ, ਅਤੇ ਬਾਕੀ ਸਮਾਨ ਫਿਰ ਆਪਾਂ ਚੱਲਾਂਗੇ ਦੁਬਾਰਾ ਲੈ ਕੇ ਵੂਫਰ ਵਗੈਰਾ ਅਤੇ ਵਾਇਰਿੰਗ ਵੂਰਿੰਗ ਲੈ ਕੇ ਚੱਲਦੇ ਹਾਂ, ਅਤੇ ਕਰਦੇ ਜਾ ਕੇ ਫਿੱਟ, ਪਹਿਲਾਂ ਕਰਨੀ ਛਤਰੀ ਫਿੱਟ, ਉਸ ਤੋਂ ਕਰਾਂਗੇ ਐਂਪਾਂ ਦੀ ਵਾਇਰਿੰਗ। ਹੁਣ ਸਮਾਨ ਸਮੂਨ ਲੈ ਕੇ ਪਹੁੰਚ ਗਏ ਆਪਾਂ, ਕੂਲਰ ਵਗੈਰਾ ਲਾਦਾ ਅਤੇ ਪੇਟੀ ਰੱਦ ਕਰਤੀ ਜੀ ਫਿੱਟ।
ਤੇ ਪਹਿਲਾਂ ਆਪਾਂ ਕਰਦੇ ਹਾਂ ਜੀ ਛਤਰੀ ਫਿੱਟ ਸੀਲਿੰਗ ਵਾਲੀ, ਰੈਟਰ ਕੱਢ ਲਿਆ ਜੀ ਬਾਹਰ, ਉਸ ਤੋਂ ਬਾਅਦ ਕਰਾਂਗੇ ਜੀ ਵਾਇਰਿੰਗ। ਲਓ ਜੀ ਕਰੋ ਚੱਕ, ਛਤਰੀ ਵਗੈਰਾ ਹੋ ਗਈ ਫਿੱਟ ਪੂਰੀ, ਓਕੇ ਰਿਪੋਰਟ ਆ। ਅਤੇ ਬਾਕੀ ਸੁੱਚਾਂ ਦੀ ਪੱਤੀ ਵਗੈਰਾ ਪੈਸੇ ਲਾਤੀ, ਤੋਂ ਤਾਰਾਂ ਕੱਢ ਲਈਆਂ ਜਦੋਂ, ਅਤੇ ਬਾਕੀ ਕਰਕੇ ਵਾਇਰਿੰਗ ਸੁੱਚਾਂ ਵਗੈਰਾ ਲਾਉਂਦੇ ਹਾਂ ਅਤੇ ਦਿਖਾਉਂਦੇ ਹਾਂ ਵਿੱਚ ਲਾ ਕੇ। ਕਮੈਂਟ ਕਰ ਜੂ ਦੱਸਿਓ ਕਿੱਦਾਂ ਲੱਗੀ, ਉਸ ਤੋਂ ਬਾਅਦ ਕਰਦੇ ਹਾਂ ਫਿਰ ਉਹ ਪੇਟੀ ਦਾ ਕੰਮ ਸਟਾਰਟ। ਲਓ ਜੀ ਕਰੋ ਚੱਕ, ਫਾਈਨਲੀ ਵਾਇਰਿੰਗ ਵੂਰਿੰਗ ਸਾਰੀ ਹੋ ਗਈ ਡਨ। ਲੁੱਕ ਕਰੋ ਚੱਕ, ਚੰਗਾ ਲਾ ਦੀ ਹਾਈ ਟੈਕ ਜੋਧਾ। ਬਾਈ ਫਾਰਮ ਟਰੈਕ ਦਾ ਕਰਦੇ ਹਾਂ ਕੰਮ ਸਟਾਰਟ, ਅਤੇ ਪਹਿਲਾਂ ਕਰਦੇ ਛਤਰੀ ਵਗੈਰਾ ਰੰਗ, ਫਰੇਮ ਤਾਂ ਬਣਿਆ ਪਿਆ ਵਾ, ਅਤੇ ਇੱਧਰ ਬਾਈ ਗਿਆ ਗੇੜਾ ਕੱਢਣ ਆ ਰਿਹਾ। ਲਓ ਜੀ ਲੱਗਿਆ ਕੰਮ ਸਟਾਰਟ ਕਰਨ, ਪੱਤੀਆਂ ਵਗੈਰਾ ਲਾ ਦੀਆਂ ਅਤੇ ਨਟ ਵਾਈ ਕਸਣ ਲੱਗਿਆ ਹੋਇਆ, ਅਤੇ ਥੱਲੇ ਪੱਖੇ ਵਾਲੀਆਂ ਸੁਰਾਖ ਵੀ ਕੱਢਤੇ ਆਪਾਂ, ਅਤੇ ਹੁਣ ਕਰਦੇ ਹਾਂ ਵਾਇਰਿੰਗ। ਇਸ ਤੋਂ ਬਾਅਦ ਐਂਪ ਤਾਂ ਕਰਤੇ ਫਿੱਟ, ਅਤੇ ਵਾਇਰਿੰਗ ਵਗੈਰਾ ਵੀ ਕਰਤੀ, ਅਤੇ ਗਰਾਥਰੀ ਦੀ ਸਲੀਪ ਵਗੈਰਾ ਲਾਤੀ, ਅਤੇ ਕਰੰਟ ਵਾਲੀ ਤਾਰ ਵੀ ਕਰਤੀ ਫਿੱਟ, ਅਤੇ ਇੱਧਰ ਸੁੱਚਾਂ ਵਾਲੀ ਵਾਇਰਿੰਗ ਦਾ ਕੰਮ ਚੱਲ ਰਿਹਾ, ਅਤੇ ਸੁੱਚਾਂ ਵਗੈਰਾ ਲਾਉਂਦੇ ਹਾਂ, ਇੱਧਰ ਛਤਰੀ ਰਗੜ ਕੇ ਕਰਦੇ ਹਾਂ ਪੇਂਟ, ਫਰੇਮ ਫਰੂਮ ਤਾਂ ਕਰਤਾ ਜੀ ਫਿੱਟ। ਲਓ ਜੀ ਦੋ ਓਵਲ ਤਾਂ ਪੰਜ ਦੇ ਕਰਤੇ ਫਿੱਟ 400 ਵਾਟ, ਅਤੇ ਅਗਲੇ ਦੋ ਦੀ ਲੱਗਿਆ ਵਾਇਰਿੰਗ ਕਰਨ।
ਹੌਲੀ ਦੇਖੋ ਪਿਆ ਹੈਗਾ ਅਤੇ ਕੰਮ ਕੁੰਮ ਚੱਲੀ ਜਾਂਦਾ ਪੂਰੇ ਜ਼ੋਰਾਂ ਸ਼ੋਰਾਂ 'ਤੇ। ਐਂਪ ਉਂਪ ਕਰਤੇ, ਵਾਇਰਿੰਗ ਵੀ ਕਰਤੀ, ਸੁੱਚਾਂ ਵਗੈਰਾ ਵੀ ਲਾਤੀਆਂ। ਇੱਧਰ ਲੱਗਾ ਹੋਇਆ ਮੁੰਡਾ ਕਰੰਟ ਨਾਲ ਕਨੈਕਸ਼ਨ ਕਰਨ, ਟਿਊਬਲਾਂ ਦੀ ਫਿਟਿੰਗ ਕਰਤੀ ਅਤੇ ਬੂਫਰ ਲੈਣਾ ਦੁਕਾਨ ਤੋਂ ਜਾ ਕੇ, ਉਹ ਕਰਾਂਗੇ ਬੂਫਰ ਫਿੱਟ ਅਤੇ ਨਾਲ ਪੱਕੇ, ਫਿਰ ਦਿਖਾਵਾਂਗੇ ਚਲਾ ਕੇ। ਅੱਜ ਰਾਤ ਨੂੰ ਚੱਲਦਾ ਕਰ ਦੇਣਾ, ਕੱਲ੍ਹ ਨੂੰ ਟਰੈਕਟਰ ਦੇਣਾ ਦੁਪਹਿਰ ਨੂੰ। ਸਵੇਰ ਦੇ ਲੱਗੇ ਹੋਏ ਹਾਂ ਅਤੇ 7 ਵੱਜ ਚੁੱਕੇ ਤੋਂ ਜੀ ਪਹੁੰਚ ਗਏ ਦੁਕਾਨ 'ਤੇ। ਬੂਫਰ ਚੱਕਣ ਆਏ ਆ ਅਤੇ ਨਾਲ ਓਵਰਾਂ ਦੇ ਲਾਉਣੀ ਲਾਈਟ, ਬਲਿਊ ਕਲਰ ਦੀ ਉਹ ਵੀ ਚੱਕ ਲਈ ਅਤੇ ਚੱਲਦੇ ਹਾਂ ਵਾਪਸ। ਲਓ ਜੀ ਚੱਲਦਾ ਕਰਤਾ ਸੈੱਟ ਅਤੇ ਚੱਲਦੇ ਹੁਣ ਘਰ ਨੂੰ ਅਤੇ ਬਾਕੀ ਵਾਇਰਿੰਗ ਦੀ ਟੱਚਿੰਗ ਸਾਰੀ ਕਰਾਂਗੇ ਸਵੇਰੇ, ਸਲੀਵ ਨੂੰ ਚਾੜ ਕੇ ਸਾਰਾ ਵਾਇਰਿੰਗ ਕਰ ਦਾਂਗੇ। ਓਕੇ ਅਤੇ ਚੱਲਦੇ ਹਾਂ ਘਰ ਨੂੰ। ਲਓ ਜੀ ਅੱਜ ਹੈਗਾ ਦੂਜਾ ਦਿਨ, ਅੱਜ ਟਰੈਕਟਰ ਭੇਜਣਾ ਆਪਾਂ ਅਤੇ ਰਾਤ ਫਿਟਿੰਗ ਫੁਟਿੰਗ ਸਾਰੀ ਕਰਤੀ। ਓਕੇ ਤੁਹਾਨੂੰ ਕੋਈ ਦੱਸਦੇ ਸੀਗੇ ਅਤੇ ਪਲੇਅਰ ਦੀ ਪੱਤੀ ਰਹਿ ਗਈ, ਸੁੱਚਾਂ ਵਗੈਰਾ ਲੱਗ ਗਈਆਂ ਅਤੇ ਫਾਈਬਰ ਵਗੈਰਾ ਕਰਤੀ ਰਾਤ ਰੰਗ, ਅਤੇ ਲਾਉਣ ਲੱਗਿਆ ਤੇਰਾ ਬਾਈ ਮਾਊਸ ਲਾਈਟਾਂ ਕਾ ਕਰ ਰਿਹਾ ਸਰਦਾਰ ਵਾ, ਮਾਊਸ ਲਗਾ ਰਿਹਾ ਮਾਊਸ ਮਾਊਸ ਨਹੀਂ ਪੰਜਾਬੀ ਚੂਹਾ ਲੈ ਚੂਹਾ ਤਾਂ ਫੜਿਆ ਵੀ ਨਹੀਂ ਮਿਲਦਾ ਛੱਡਿਆ ਰੰਗ ਵਗੈਰਾ ਕਰਤੀ, ਫਿਰ ਪੰਜ ਲਾਇਆ ਚੂਹੇ, ਬਾਕੀ ਫਿਰ ਵਾਇਰਿੰਗ ਵੂਰਿੰਗ ਕਰਕੇ ਇੱਕ ਲਾਉਣਾ ਪੱਖਾ ਉਹਦੇ, ਉਸ ਤੋਂ ਬਾਅਦ ਚੱਲਾਂਗੇ ਪਤਰੀ ਰੱਖ ਕੇ ਦੁਕਾਨ 'ਤੇ, ਉੱਥੇ ਕਰਾਂਗੇ ਟੈਸਟਿੰਗ ਵਗੈਰਾ ਅਤੇ ਚੱਲਦੇ ਹਾਂ ਕਰਦੇ ਹਾਂ ਸੈੱਟ। ਲਓ ਜੀ ਅੱਗੇ ਟੂਲ 'ਤੇ ਆਪਾਂ ਲਾਉਂਦੇ ਹਾਂ ਪੱਤੀ ਛੋਟੀ ਜਿਹੀ, ਅਤੇ ਐਤਕੀ ਆਪਾਂ ਟੂਲ ਵਾਂਗ ਪੂਰਾ ਵਧੀਆ ਬਣਾ ਲਿਆ, ਹੈ ਤਾਂ ਖੁੱਲ੍ਹਦਾ ਹੀ ਆ ਅਤੇ ਬਾਕੀ ਚੱਲੇ ਹਾਂ ਦੁਕਾਨ 'ਤੇ ਟਰੈਕਟਰ ਲੈ ਕੇ ਕਰਦੇ ਹਾਂ ਸਾਰੀ ਫਿਟਿੰਗ ਦੰਦ। ਲਓ ਜੀ ਟਰੈਕਟਰ ਆਪਾਂ ਲਿਆਉਂਦਾ ਜੀ ਦੁਕਾਨ 'ਤੇ ਅਤੇ ਸੈੱਟਾਂ ਪਲੇਟਾਂ ਵਗੈਰਾ ਲਾ ਦੀਆਂ
ਵੈਰੀ ਬੁਰਿੰਗ ਕਰਦੇ ਸੈੱਟ, ਸਲੀਪ ਵਗੈਰਾ ਚੜ੍ਹਾ ਕੇ ਟਾਈ ਲੋਕ ਵਗੈਰਾ ਲਾ ਦਿੰਦੇ ਹਾਂ, ਅਤੇ ਇੱਧਰ ਵੀ ਸਾਰੇ ਟਾਈ ਲੋਕ ਲਾ ਕੇ ਸੈੱਟ ਚੰਗੀ ਤਰ੍ਹਾਂ ਬੰਦ ਬੁੰਦ ਦਿੰਦੇ ਹਾਂ। ਕਰੋ ਚੱਕ ਲੁੱਕ ਐਚ ਡੀ। ਬਾਹਰ ਲਾਈਟ ਲਾਤੀ 31 ਇੰਚੀ, ਪੱਖਾ ਅਤੇ ਓਵਲਾਂ 'ਤੇ ਵੀ ਕਰਤੀ ਲਾਈਟਿੰਗ, ਅਤੇ ਉੱਪਰ ਲਾਇਆ ਮਾਊਸ। ਲਓ ਜੀ ਵਾਇਰਿੰਗ ਦਾ ਕੰਮ ਹੋ ਗਿਆ ਡਨ, ਕਰੋ ਚੈੱਕ। ਵਾਇਰਿੰਗ ਵੂਰਿੰਗ ਕਰਤੀ ਪੂਰੀ ਸੈੱਟ ਐਨ, ਅਤੇ ਇੱਧਰ ਸਲੀਪ ਵਗੈਰਾ ਲਾਤੀਆਂ ਕੱਟੀਆਂ, ਟਾਈਟ ਵੀ ਬੰਨਤੀ ਲਾ ਕੇ ਪੂਰੀਆਂ, ਅਤੇ ਇੱਧਰ ਵੀ ਵਾਇਰਿੰਗ ਵੂਰਿੰਗ ਕਰਤੀ ਉੱਥੇ ਪੂਰੀ, ਅਤੇ ਬਾਕੀ ਪੱਲਾ ਪੱਲਾ ਚੜ੍ਹਤਾ। ਹੁਣ ਇੱਕ ਵਾਰ ਚਲਾ ਕੇ ਟੈਸਟ ਹੀ ਕਰਦੇ ਹਾਂ, ਤਾਂ ਲਾਵਾਂਗੇ ਪੱਲਾ। ਲਓ ਜੀ ਦੂਜਾ ਸਿਸਟਮ ਆਪਣਾ ਐਚ ਡੀ ਆਡੀਓ, ਕਰੋ ਚੈੱਕ ਲੁੱਕ। 2 ਐਚ ਡੀ ਆਡੀਓ, 600 RMS ਸਬਵੂਫਰ, ਅਤੇ 500 ਦੇ 400 ਵਾਟ 4 ਓਵਲ, ਅਤੇ ਬੈਕ 'ਤੇ ਲਾਉਣਾ ਫਰੇਮ। ਲੁੱਕ ਚੈੱਕ ਕਰੋ ਲੈਦਰ ਦੀ, ਕਰਾਂ ਕਮੈਂਟ ਕਰਕੇ ਜ਼ਰੂਰ ਦੱਸੋ ਕਿੱਦਾਂ ਲੱਗੀ, ਅਤੇ ਪਲੇਅਰ ਵੀ ਬਣਾਈਏ ਨਾਲ ਪੱਤੀ ਪਾਣੀ ਪੂਣੀ ਤੋਂ। ਲਓ ਜੀ ਬਾਈ ਹੁਣੇ ਪਹੁੰਚ ਗਏ, ਅਤੇ ਕੰਮ ਹੋ ਗਿਆ ਸਾਰਾ ਡਨ, ਫਰੇਮ ਵਗੈਰਾ ਲਾਤਾ, ਕਰੋ ਚੈੱਕ ਫਰੇਮ ਦੀ ਲੁੱਕ। ਹਟ ਜਾ, ਇੰਟਰਵਿਊ ਲੈਣੇ ਜੀ। ਹੋਰ ਬਾਈ ਜੀ ਕੀ ਹਾਲ ਚਾਲ ਆ, ਕਿਹੜੀ ਜਗ੍ਹਾ ਤੋਂ ਆਏ ਵੀਰੇ? ਪਰਨਾਲੇ ਕੋਲ, ਅਤੇ ਕਿਵੇਂ ਲੱਗੇ ਸਿਸਟਮ? ਬੇਸਬੂਸ ਸਰਾ ਅਤੇ ਬਾਈ ਹੁਣੇ ਹੋ ਗਏ, 2 ਦਿਨ ਹੋ ਗਏ ਟਰੈਕਟਰ ਛੱਡ ਕੇ ਗਏ ਸੀਗੇ, ਅਤੇ ਇਹਦੇ ਲਾਇਆ ਆਪਾਂ ਆਪਣੇ ਐਚ ਟੀ ਆਡੀਓ ਦੇ 600 RMS 2 ਸਬਵੂਫਰ ਲਾਇਆ, ਅਤੇ 500 ਦੇ 4 ਓਵਲ, ਅਤੇ ਬਾਕੀ ਲੈਦਰ ਦਾ ਕੰਮ ਦੇਖੋ ਸਿਰਾ ਹੀ ਆ, ਲੁੱਕ ਅਤੇ ਬੈਕ ਦੇ ਫਰੇਮ। ਅਤੇ ਚੱਲਿਆ ਬਾਈ ਜੀ, ਠੀਕ ਆ ਜੀ। ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਅਤੇ ਚੈਨਲ ਨੂੰ ਕੱਲ੍ਹ ਸਬਸਕ੍ਰਾਈਬ। ਧੰਨਵਾਦ।